हर वार दी तरह चर्चा विच कांग्रेस है। सत्ता खुस जान बाद भी कांग्रेसी लीडर सुर्खियां बटोर रहे ने। केंद्र बिंदु नवजोत सिंह सिद्धू ही ने, चाहे प्रधानगी खोली गई है ते चोण वी हार चुके ने, पर अपनी सरगर्मिया करके चर्चा दे विच ने। सिद्धू दम भर रहे ने कि ओ कांग्रेस नू मुड़ उठाना चाहुंदे ने। ਜਦੋਂ ਅਸੀਂ ਓਪੋਜੀਸ਼ਨ ਨੂੰ ਜਵਾਬਦੇਹੀ ਬਣਾ ਰਹੇ ਹਾਂ, ਪੰਜਾਬ ਦੇ ਮੁੱਦੇ ਚੱਕ ਰਹੇ ਹਾਂ, ਅਸੀਂ ਪੰਜਾਬ ਦੇ ਵੀ ਭਲੇ ਲਈ ਕਰ ਰਹੇ ਹਾਂ, ਕਾਂਗਰਸ ਦੇ ਵੀ ਭਲੇ ਲਈ ਕਰ ਰਹੇ, ਇੱਥੇ ਉੱਠੋ ਕਾਂਗਰਸ, ਘਰੇ ਬਹਿ ਕੇ ਤੇ ਨਹੀਂ ਉੱਠਣੀ। कांग्रेस नूं कामयाब करन दा दम भरन वाले सिद्धू पार्टी वालों लाए गए नवे पंजाब प्रधान अमरिंदर सिंह राजा वड़िंग तो दूर ने। वड़िंग नूं प्रधान बनिया कई दिन बीत चुके ने, पर दोवां लीडरां दी मुलाकात नहीं हुई। वैसे वड़िंग ते सिद्धू पंजाब दे विच ही ने, पर दोवां दा रूट अजे वखो वखरा है। मैं नवजोत सिंह सिद्धू साहब नूं पहला जिते अमृतसर गया सीगा, उन्हां दा समराले विजिट सीगी, परसों चौथे मेरी उन्हां नाल गल वी होई सीगी, कोई ऐसी गल नहीं है। सो मुलाकात नहीं हो रही, ऐसी कोई गल नहीं, बट हुण जो समा आउण ते मुलाकात भी हो जाएगी। अज उन्होंने कहा मैं करें, मैं मोस्ट वेलकम। दो दिन पहला राजे दा फोन आया मैनूं, कहिंदा भाजी मैं आउणा, मैं हुणे आ जा, अज ही आ जा। चार बंदे सीगे नाल, मैं कहा जी अज ही आ जा, कहिंदा नहीं भाजी मैं दो दिनां बाद आउणा, मैं मोस्ट वेलकम। ठीक है, वो लोगों के घर जा रहे हैं, जिदन मेरे घर आऊगा सारे दरवाजे खुले, अज तक नहीं है। चलो कोई गल नहीं, जिदन आना चाहे उदन आ सकता, मैं पब्लिकली कह रहा। ठीक है जी, जिदन वो अमृतसर आया, दस दिन पहला प्रोग्राम बनया हुआ सीगा ढिल्लों साहब, इट वॉज मेड टेन। तुम मेरे ट्विटर से जायो, मैं ढिल्लों साहब के घर गया सीगा, उन्हां दी सेहत ठीक नहीं सी, जिहड़ा ब्लड क्लॉट, ਤੇ ਮੈਂ ਉਹਨਾਂ ਦੇ ਘਰੇ ਗਿਆ ਸੀ। ਉੱਥੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਤੁਸੀਂ ਦੱਸੋ ਕਦੋਂ ਠੀਕ ਹੋਏ। ਕਹਿੰਦਾ ਮੈਂ ਯਾਰ ਤੂੰ ਆਇਆ ਹੁਣ, ਮੈਂ ਤਾਂ ਘੋੜੇ ਵਰਗਾ ਹੋ ਜਾਣਾ, ਤੇ ਮੈਂ ਕਿਹਾ ਜੀ ਤੁਸੀਂ ਜਦੋਂ ਹੋ ਜਾਣਾ ਮੈਨੂੰ ਫੋਨ ਕਰਨਾ। ਕਹਿੰਦੇ 10 ਦਿਨਾਂ ਬਾਅਦ ਮੇਰੇ ਕੋਲ ਘਰੇ ਆਣਾ ਉੱਥੇ। ਮੈਂ ਕਿਹਾ ਜੀ ਮੈਂ ਉਦੋਂ ਡੇਟ ਫਿਕਸ। उम्मीद है दोवे लीडरां दी मुलाकात जल्द होवेगी। 22 अप्रैल नूं अमरिंदर सिंह राजा वड़िंग दी पंजाब कांग्रेस प्रधान वजो ताजपोशी हो सकती है। राजा वड़िंग इस दिन रस्मी तौर ते अहुदा संभालणगे। बठिंडा विच प्रेस कॉन्फ्रेंस कर रहे सिद्धू मुताबिक ओ उस दिन अग्गे होके खड़नगे। सिद्धू नूं सवाल शहर दी लोकल लीडरशिप दी गैर हाजरी ते भी होया सी। उत्थान दी गल कर रहे, लोग मसलियां दी गल कर रहे, की स्वार्थ है भाई? ਇੱਕ ਮੰਚ ਤੇ ਵੀ ਇਕੱਠੇ ਹੋ ਸਕਦੇ? ਮੈਂ ਕਿਹਾ ਬਿਲਕੁਲ ਹੋਵਾਂਗੇ, ਕੌਣ ਨਹੀਂ ਇਕੱਠਾ ਹੋਊ? ਜਿੱਦਣ ਉਹਦੀ ਉਹ ਹੋਊਗੀ ਮੈਂ ਸਭ ਤੋਂ ਅੱਗੇ ਖੜਾ ਹਾਂ। ਸਿੱਧੂ ਸਾਹਿਬ ਜਿਹਨੇ ਦਿੱਤੇ, ਜਿੱਦਣ ਇਲੈਕਸ਼ਨ ਸੀ ਉਹਦੀ, ਕੌਣ ਖੜਾ ਸੀ ਇੱਥੇ 75-25 ਵਾਲੀ ਚ? ਇਹ ਜਵਾਬ ਮਿੱਤਰਾ ਪੁੱਛਦਾ ਹੀ ਜਾਣਦਾ ਕਿ ਦੇਣਾ ਜਾਣਦਾ ਹੈ ਤੇ ਉਹਦੇ ਲਈ ਮੇਰਾ ਮੰਤਰਾਲਾ ਚਲਾ ਗਿਆ ਸੀ। ਸਿੱਧੂ ਸਾਹਿਬ ਇਹ ਬੋਲਿਆ ਵੀ ਨਹੀਂ ਸੀ, ਫਿਰ ਵੀ ਖੜਾ ਰਿਹਾ ਸੀ ਤੂੰ। ਇਹ ਵੱਡਾ ਬਲਦਾਨ ਹੈ ਫਿਰ। ਸਿੱਧੂ ਸਾਹਿਬ ਤੁਸੀਂ 75-25 ਦੀ ਗੱਲ ਕੀਤੀ ਹੈ, ਮੈਂ ਉਹਨੂੰ ਚਲੋ ਹੁਣ ਉਹਨੂੰ ਲਾ ਦਿਓ ਜੇ ਚਲੀ ਗਈ, 75-25 ਹੁੰਦਾ 100% ਖੜਾ ਇੱਥੇ। इत्थे ही बस नहीं, 21 अप्रैल नूं नवजोत सिंह सिद्धू पंजाब दे वख-वख मसलियां नूं लै के सूबे दे राजपाल नूं मिलणगे। सिद्धू ने इत्थे कहा है कि जे प्रधान आउणा चाहुण तां आ सकदे ने, ओह खुद पिछे हट जाणगे। हालांकि नवजोत सिंह सिद्धू मुताबिक ओह 3 नाम भेज चुके ने। देखो पंजाब लई लड़ना इज अ ह्यूज मोटिवेशन, इह कोई अहुदे दी लड़ाई थोड़ा ना है, समझदे मेरी गल? इस करके असीं वी विल कंटिन्यू टू डू इट। और सब तों वड्डी गल जिहड़ी मैं तुहानूं दसणा चाहुंदा, मैं परसों गवर्नर साहब नूं मिल रहा, आई हैव ऑलरेडी टेकन टाइम, ये कोई फॉर्मेलिटियां नहीं हो रही, तुरते ही जावांगे। परसों थर्सडे आई एम मीटिंग द गवर्नर, साथियों के नाल जड़ा बंदा आना चाहे पंजाब का हितैषी इज मोस्ट वेलकम। प्रधान आना चाहे मैं पिछे अड़ जाऊँ, प्रधान अगे ला देंगे, वो तो हक है, समझ लो। मैं गवर्नर साहब नूं 11 बजे उन्होंने 3 मैंबर का डेलीगेशन मंगिया, असी नाम लिखाते सी, वैसे नाम पहला लिखाने पैदे, अभी 3 नाम दे चुके हैं, राइट। 11 बजे असी जावांगे उत्थे, जड़ा बंदा ना मैं कदे प्रेस तो भज्जिया, ना मैं बंद कमरिया दे विच कोट पेंट पा के गल्लां करदा, मैं तो शरेआम सारे सामने गल करदा, और जवाबदेही होण दी ताकत है मेरे च, मोरल अथॉरिटी है मेरे च। इस करके 11 o'clock थर्सडे about the burning issues of Punjab, ਸੋ ਨਾਮ ਵੀ ਦੱਸ ਦੋ ਕੌਣ ਕੌਣ ਜਾ ਰਹੇ ਜੀ। ਅਸੀਂ
ਦੇਖੋ ਲਾਅ ਐਂਡ ਆਰਡਰ ਤੇ ਵੀ ਗੱਲ ਕਰ ਆਉਣ ਵਾਲੀ ਵਿੱਤੀ ਜਿਹੜੀ ਪਰਿਸਥਿਤੀ ਹੈ ਫਾਈਨੈਂਸ਼ੀਅਲ ਕੰਡੀਸ਼ਨ ਆਫ ਦ ਸਟੇਟ ਵੀ ਵਿਲ ਟਾਕ ਅਬਾਊਟ ਇਲੈਕਟ੍ਰਿਸਿਟੀ ਕਿ ਦੋ ਮਹੀਨਿਆਂ ਬਾਅਦ ਕਿਸੇ ਨੂੰ ਦਿੱਕਤ ਨਾ ਹੋਵੇ ਹੋਰ ਕੁਛ ਹੋਰ ਵੀ ਹੋ ਸਕਦਾ ਵੀ ਵਿਲ ਗੋ ਐਂਡ ਟੈਲ ਗਵਰਨਰ ਸਾਹਿਬ ਸਰ ਇਹ ਇਹ ਇਹਤਿਆਤ ਵਰਤੇ ਜਾਣ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਉਹ ਸਹੂਲਤ ਮਿਲੇ ਇਹ ਬੜੀ ਵੱਡੀ ਮੋਟੀਵੇਸ਼ਨ ਹੈ ਸਾਡੇ ਐਂਡ ਵੀਲ ਡੂ ਇਟ ਔਨ ਥਰਸਡੇ ਆਲ ਆਰ ਇਨਵਾਈਟਡ बड़ी अजीब स्थिति है पार्टी वालों नवजोत सिंह सिद्धू को फिलहाल कोई ओहदा नहीं है सिद्धू आप ही प्रोग्राम बना के पार्टी प्रधान नु बोल रहे ने कि जे आना है ता आ सकते हो गल इथे ही नहीं मुक्की नवजोत सिंह सिद्धू दे कोल सुरजीत सिंह तमान बैठे हुए सन कांग्रेस इन्हां नू पार्टी दे विचों कट चुकी है इल्जाम पार्टी विरोधी गतिविधियां दा भी लग्या खास करके सुरजीत तमान ने प्रधान वजो राजा वड़ेंग दी मुखालफत कीती सी उसे सुरजीत तमान दी सिद्धू पिट थापड़ रहे ने मेरी गल नू सुनो मैं पार्टी सी 100 बंदिया ने मेरा विरोध कीता मैं कुछ किया अपने आप मानदे आ सही मानदे देखो मेरी इक गल नू समझ लो मैं तमान नू इक एसेट बणा ਪਹਿਲੇ ਦਿਨ ਜਿਹੜਾ ਬੰਦਾ ਤਿੰਨ ਵਾਰ ਐਮਐਲਏ ਬਣ ਗਿਆ ਸਮਝਿਆ ਨਹੀਂ ਔਰ ਜਿਹੜਾ ਬੰਦਾ ਆਪਣੇ ਸੂਬੇ ਦੇ ਵਿੱਚ ਮੈਂ ਤੇ ਜਿਹੜਾ ਪ੍ਰਧਾਨ ਲਾਇਆ ਸੀ ਜ਼ਿਲ੍ਹੇ ਦਾ ਮੈਂ ਤੇ ਇਹਨੂੰ ਪੁੱਛ ਕੇ ਲਾਇਆ ਜਸਵਿੰਦਰ ਨੂੰ ਇਲੈਕਸ਼ਨ ਲੜਾਈ ਵੇਖੋ ਸਵਾਲ ਇੰਨਾ ਹੀ ਹੈ ਕਿ ਤੁਹਾਡੇ ਨਿੱਜੀ ਕਿਸੇ ਨਾਲ ਡਿਫਰੈਂਸ ਹੋ ਸਕਦੇ ਹੈ ਹੁਣ ਇਹ ਡੈਮੋਕ੍ਰੇਸੀ ਦੀ ਬਿਊਟੀ ਹੈ ਕਿ ਤੁਸੀਂ ਕਿਸੇ ਨਾਲ ਤੁਹਾਡੇ ਡਿਫਰੈਂਸ ਹੁੰਦੇ ਨੇ ਤੁਸੀਂ ਇੱਕ ਸੰਸਥਾ 'ਚ ਕੰਮ ਕਰਦੇ ਹੋ ਡਿਫਰੈਂਸ ਹੁੰਦੇ ਲੇਕਿਨ ਉਹਦਾ ਮਤਲਬ ਇਹ ਥੋੜਾ ਨਾ ਵੀ ਹੁਣ ਇੱਕ ਦੂਜੇ ਤੋਂ ਪਾਸੇ ਹੋ ਜੀ ਮੈਂ ਮਿਲਦਾ ਜਾਕਰ ਸਾਹਿਬ ਨੂੰ ਮਿਲਦਾ ਕਈ ਬੰਦਿਆਂ ਨੇ ਮੈਨੂੰ ਗਾਲਾਂ ਕੱਢੀਆਂ ਮੈਂ ਜਵਾਬ ਵੀ ਨਹੀਂ ਦਿੰਦਾ ਕਿਉਂਕਿ ਮੇਰੀ ਲੜਾਈ ਛੋਟੀ ਨਹੀਂ ਹੈ ਨਿੱਜੀ ਨਹੀਂ ਹੈ ਮੇਰੀ ਲੜਾਈ ਪੰਜਾਬ ਦੀ ਹੈ ਮੈਨੂੰ ਮਾੜਾ ਕਹਿਣ ਨਾਲ ਮੈਂ ਮਾੜਾ ਹੋ ਜੂ ਤਿਮਾਨ ਸਣੇ ਅਮਰੀਕ ਸਿੰਘ ਢਿੱਲੋਂ ਖਿਲਾਫ ਚਾਹੇ ਕਾਰਵਾਈ ਹੋ ਚੁੱਕੀ ਹੈ ਇੱਕ ਲੀਡਰ ਹੋਰ ਨੇ ਜਿਨ੍ਹਾਂ ਨੂੰ ਕਾਰਨ ਦੱਸੋ ਨੋਟਿਸ ਭੇਜਿਆ ਹੋਇਆ ਤੇ ਉਹ ਨੇ ਸੁਨੀਲ ਜਾਖੜ ਪਿਛਲੇ ਦਿਨੀ ਸਿੱਧੂ ਜਾਖੜ ਨੂੰ ਵੀ ਮਿਲ ਕੇ ਆਏ ਸੀ ਜਾਖੜ ਨੇ ਵੀ ਹਲੇ ਕਾਰਨ ਦੱਸੋ ਨੋਟਿਸ ਦਾ ਜਵਾਬ ਨਹੀਂ ਦਿੱਤਾ ਸਮੇਂ ਬੀਤ ਚੁੱਕਾ ਹੈ ਇੱਕ ਹਫਤੇ ਦਾ ਸਮਾਂ ਉਹਨਾਂ ਨੂੰ ਦਿੱਤਾ ਗਿਆ ਸੀ ਔਰ ਇੱਕ ਦੋ ਦਿਨ ਦੇ ਅੰਦਰ ਅਨੁਸ਼ਾਸਨ ਸਮਿਤੀ ਦੀ ਬੈਠਕ ਹੋਗੀ ਔਰ ਇਹ ਜੋ ਵੀ ਸੰਵਿਧਾਨਿਕ ਪ੍ਰਾਵਧਾਨ ਹੈ ਉਸਕੇ ਅਨੁਰੂਪ ਉਸਕੇ ਖਿਲਾਫ ਕਾਰਵਾਈ ਕੀਤੀ ਜਾਏਗੀ ਕਮੇਟੀ ਹੈ ਉਹ ਫੈਸਲਾ ਲੇਗੀ ਕਿ ਕਿਆ ਉਸਕੇ ਖਿਲਾਫ ਕਾਰਵਾਈ ਕੀਤੀ ਜਾਏ ਪ੍ਰਾਵਧਾਨ ਹਰ ਚੀਜ਼ ਦਾ ਹੈ ਐਕਸਪੈਂਸ਼ਨ ਵੀ ਹੋ ਸਕਤਾ ਹੈ ਸਸਪੈਂਸ਼ਨ ਵੀ ਹੋ ਸਕਤਾ ਹੈ ਨੋਟਿਸ ਭੇਜਿਆ ਸੀ ਜਿਹਦਾ ਕਿਸੇ ਨੇ ਪੂਰਾ ਹੋ ਚੁੱਕਾ ਟਾਈਮ ਫਰੇਮ ਕੀ ਹੈ ਕਿ ਐਕਸ਼ਨ ਕੁਛ ਹੈ ਇਹ ਮੇਰੇ ਨਿਓ ਜਾਂ ਪੀਸੀਸੀ ਵੱਲੋਂ ਭੇਜਿਆ ਗਿਆ ਨੋਟਿਸ ਨਹੀਂ ਹੈ ਔਰ ਮੇਰੇ ਬੰਨ ਤੋਂ ਪਹਿਲਾਂ ਦੀ ਗੱਲ ਹੈ ਇਹ ਡਿਸਿਪਲਿਨ ਕਮੇਟੀ ਵੱਲੋਂ ਜਿਹੜੀ ਦਿੱਲੀ 'ਚ ਹੈਗੀ ਆ ਉਹਨਾਂ ਨੇ ਭੇਜਿਆ ਸੋ ਉਹ ਵੱਡੇ ਲੀਡਰ ਸਾਹਿਬਾਨਾਂ ਨੇ ਆਪਣਾ ਦੇਖਣਾ ਜੋ ਵੀ ਹੈ ਉਹ ਫੈਸਲਾ ਉਹਨਾਂ ਤੇ ਭਾਈ ਜੀ ਮੈਂ ਜਾਖੜ ਸਾਹਿਬ ਕਿਸੇ ਨੂੰ ਵੀ ਕਾਂਗਰਸ ਦੇ ਬੰਦੇ ਨੂੰ ਮਿਲ ਸਕਦਾ ਇਹਦੇ 'ਚ ਨੋਟਿਸ ਕਿੱਥੋਂ ਆ ਗਿਆ ਨੋਟਿਸ ਬਾਰੇ ਮੈਂ ਇਹੀ ਕਹਿਣਾ ਹੈ ਬਸ 'ਚ ਫੱਟੀ ਲਿਖੀ ਹੁੰਦੀ ਹੈ ਸਵਾਰੀ ਆਪਣੇ ਸਮਾਨ ਦੀ ਆਪ ਸਿੱਧੂ ਅਤੇ ਰਾਜਾ ਵੜਿੰਗ ਹਾਲਾਂਕਿ ਦੋਵਾਂ ਲੀਡਰਾਂ ਦਾ ਮੰਨਣਾ ਹੈ ਕਿ ਉਹ ਸਭ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਨੇ ਬਿਲਕੁਲ ਜੀ ਅੱਜ ਜਿਹੜਾ ਪ੍ਰਧਾਨ ਬਣਨ ਤੋਂ ਬਾਅਦ ਤਮਾਮ ਲੀਡਰ ਸਾਹਿਬਾਨਾਂ ਨੂੰ ਮਿਲਣ ਦਾ ਜਿਹੜਾ ਸਿਲਸਿਲਾ ਜਾਰੀ ਹੈ ਕਿਉਂਕਿ ਸਭ ਦਾ ਆਸ਼ੀਰਵਾਦ ਲੈਣ ਦੀ ਲੋੜ ਹੈ ਸਭ ਕੋਲੋਂ ਜਿਹੜੀ ਤਜ਼ਰਬਾ ਹੈ ਉਹ ਲੈਣ ਦੀ ਲੋੜ ਹੈ ਕਿਸ ਤਰ੍ਹਾਂ ਅੱਗੇ ਕਾਂਗਰਸ ਪਾਰਟੀ ਨੂੰ ਲੈ ਕੇ ਜਾਣਾ ਹੈ ਕਿਸ ਤਰ੍ਹਾਂ ਆਰਗੇਨਾਈਜੇਸ਼ਨ ਹੋਣੀ ਚਾਹੀਦੀ ਹੈ ਇਹ ਤਮਾਮ ਉਸੇ ਸਿਲਸਿਲੇ ਦੇ ਅੰਦਰ ਹੀ ਅੱਜ ਮੈਂ ਲੁਧਿਆਣਾ ਵਿਖੇ ਆਇਆ ਪਹਿਲਾਂ ਅੰਮ੍ਰਿਤਸਰ ਜਲੰਧਰ ਗਿਆ ਸੀਗਾ ਸੋ ਆਪਦੇ ਸਾਥੀਆਂ ਦੇ ਸੰਯੋਗ ਲਈ ਅਤੇ ਨਾਲ ਉਹਨਾਂ ਦੀਆਂ ਬਲੈਸਿੰਗਸ ਵਾਸਤੇ ਇੱਥੇ ਮੈਂ ਆਇਆ ਮੇਰੇ ਕਹਿਣ ਦਾ ਕੋਈ ਫਰਕ ਨਹੀਂ ਪੈਂਦਾ ਨਹੀਂ ਸੁਣੋ ਸੁਣੋ ਪੋਲੀਟਿਕਸ ਦੇ ਵਿੱਚ ਕਿਸੇ ਲੀਡਰ ਦੇ ਕਹਿਣ ਦਾ ਤਾਂ ਫਰਕ ਪੈਂਦਾ ਜੇ ਲੋਕ ਉਹਦੇ 'ਤੇ ਅਮਲ ਕਰਦੇ ਅਸਲ ਦੇ ਵਿੱਚ ਅਸਲੀ ਤਾਕਤ ਜਿਹੜੀ ਹੈ ਨਾ ਉਹ ਲੋਕ ਸਮਝਦੇ ਨਹੀਂ ਅਸਲੀ ਤਾਕਤ ਤਾਂ ਲੋਕਾਂ ਦੀ ਹੈ ਫੈਸਲਾ ਕਿਹਨੇ ਕਰਨਾ ਕਰਵਾਉਣਾ ਕਿਹਨੇ ਹੈ ਉਹ ਪੰਜਾਬ ਦੇ ਲੋਕਾਂ ਨੇ ਕਰਵਾਉਣਾ ਮੈਂ ਤਾਂ ਕਹਿ ਸਕਦਾ ਸੀ ਔਰ ਮੈਂ ਬੜੀ ਟੰਕੇ ਦੀ ਚੋਟ ਦੇ ਉੱਤੇ ਕਿਹਾ ਉਹ ਕਹਿਣ ਦੀ ਤਾਕਤ ਮੇਰੀ ਕੀ ਹੈ ਇਮਾਨਦਾਰੀ ਵੀ ਮੇਰੇ ਲਈ ਰਾਜਨੀਤੀ ਧੰਦਾ ਨਹੀਂ ਨਾ ਮੇਰੀ ਖੱਡ ਚੱਲੇ ਨਾ ਮੇਰਾ ਕੋਈ ਬਿਜ਼ਨਸ ਮੈਂ ਤਾਂ ਪੱਲਿਓਂ ਲਾਏ ਆਉਣ ਦੇ ਲੋਕ ਕਣਕ ਖੁੱਗੀ ਹੈ ਮੈਂ ਜਦੋਂ ਮੇਰੇ ਕੋਲ ਪਏ ਹੁੰਦੇ ਮੈਂ 35 ਲੱਖ ਦੇ ਆਇਆ ਜੀ 1.25 ਕਰੋੜ ਰੁਪਈਆ ਦੇ ਦੱਸੋ ਕੋਈ ਬੰਦਾ ਹੈ ਅੱਛਾ ਪਾਰਟੀ ਬਦਲੀ ਅਤੇ ਰਾਜ ਸਭਾ ਛੱਡ ਗਈ ਕੋਈ ਲੈਣ ਥੋੜ੍ਹਾ ਨਾ ਆਇਆ ਸੀ ਦੱਸੋ ਇਸ ਕਰਕੇ ਅੱਜ ਵੀ ਇਹ ਸਾਰੇ ਬੰਦੇ
ਕਲਵਾ ਸਾਹਿਬ ਥੋੜਾ ਲੇਟ ਆਏ ਆ ਇਹ ਸਾਰੇ ਬੰਦੇ ਅੱਜ 20-25 MLA ਆ ਇੱਥੇ ਜਿਹੜੇ MLA ਦੇ ਲੈ ਕੇ ਇਹ ਸਾਰੇ ਬੰਦੇ ਪੰਜਾਬ ਖਾਤਰ ਖੜੇ ਆ ਤੇ ਜੇ ਅਸੀਂ ਪੰਜਾਬ ਖਾਤਰ ਖੜਾਂਗੇ ਤਾਂ ਹੀ ਸੱਤਾ ਲੈ ਸਕਦੇ ਸੱਤਾ ਲੈਣ ਲਈ ਨਹੀਂ ਖੜੇ ਸੱਤਾ ਲੋਕਾਂ ਦੀ ਜ਼ਿੰਦਗੀ ਬਦਲਣ ਲਈ ਗੱਪਾਂ ਮਾਰਨ ਲਈ ਨਹੀਂ ਗੱਲਾਂ ਦੇ ਕੜਾ ਲਈ ਹੁਣ ਵੱਡਾ ਸਵਾਲ ਇੱਥੇ ਇਹ ਕਿ ਕੌਣ ਕਿਸ ਦੇ ਨਾਲ ਚੱਲ ਰਿਹਾ ਹੈ ਸ਼ਾਇਦ ਇਸੇ ਤਰ੍ਹਾਂ ਚੱਲਣ ਦਾ ਨਤੀਜਾ ਕਾਂਗਰਸ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਵੇਖ ਚੁੱਕੀ ਹੈ 77 ਤੋਂ 18 ਤੇ ਖਿਸਕ ਕੇ